ਬਿੱਲ ਦੇ ਵੱਟੇ ਹੋ ਗਏ ਤੰਗ ਤੇ ਚਲੋ ਫਿਰ ਖੇਲੀਏ ਗੇਮਾਂ। ਆਹ ਪੁਰਾਣੇ ਕੰਟਰੋਲਰ ਨਾਲ ਜੋੜਾਂਗੇ ਅਸੀਂ ਆਪਣੇ PPSP ਦੇ ਵਿੱਚ ਅਤੇ ਫਿਰ ਆਪਾਂ ਜੋੜਾਂਗੇ ਇਸ ਨੂੰ PCSX2 ਯਾਨੀ ਕਿ ਪਲੇਟੇਸ਼ਨ 2 ਦੇ ਨਾਲ ਜੋੜਾਂਗੇ। ਇਹ ਕੰਟਰੋਲਰ ਮੈਂ snapgear.com ਪਰ ਤੇ ਮੰਗਵਾਏ ਅਤੇ ਮੈਨੂੰ ਬਹੁਤ ਹੀ ਵਧੀਆ ਕੁਆਲਿਟੀ ਲੱਗੀ ਇਸਦੀ। ਇਸ ਨੂੰ ਮੈਂ ਟਰਾਈ ਕੀਤਾ ਤਾਂ ਇਹ ਲੈਪਟਾਪ ਦੇ ਨਾਲ ਮੇਰੇ ਜੁੜ ਗਏ। ਹੁਣ ਮੈਂ ਇਸ ਨਾਲ ਕੋਈ ਵੀ PS2 ਦੀ ਜਾਂ PPS2 ਦੀ ਗੇਮ ਖੇਡ ਸਕਦਾ ਹਾਂ। ਇਸ ਵੈਬਸਾਈਟ ਦਾ ਲਿੰਕ ਤੁਹਾਨੂੰ ਮੈਂ ਆਪਣੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਦੇ ਦੂੰਗਾ। ਅਗਰ ਤੁਸੀਂ ਕੁਵੈਤ ਦੇ ਵਿੱਚ ਹੋ ਤਾਂ ਤੁਹਾਨੂੰ ਹੋਮ ਡਿਲੀਵਰੀ ਵੀ ਹੋ ਸਕਦੀ ਹੈ। ਐਮੂਲੇਟਰ PS2 ਸੇਮ ਉਸੇ ਤਰ੍ਹਾਂ PPSP ਦੇ ਐਮੂਲੇਟਰ ਹੈ ਇਹ। ਅਤੇ ਇਹਦੇ ਵਿੱਚ ਗੇਮਾਂ ਕਿੱਥੋਂ ਡਾਊਨਲੋਡ ਕਰਨੀਆਂ, ਕਿੱਦਾਂ ਇਹਨੂੰ ਡਾਊਨਲੋਡ ਕਰਨਾ, ਇਹ ਤੁਹਾਨੂੰ ਅੱਜ ਮੈਂ ਦੱਸਾਂਗੇ ਇਹਦੇ ਵਿੱਚ। ਅਤੇ ਦੇਖੋ ਮੇਰੇ ਕੋਲ ਇਹਦੀਆਂ ਬਹੁਤ ਸਾਰੀਆਂ ਗੇਮਾਂ ਵੀ ਹਨ, ਜਿੱਦਾਂ ਕਿ WWE ਹੋਈ, ਪੇਨ, ਹੋਰ ਵੀ ਡਿਫਰੈਂਟ ਪਈਆਂ ਮੇਰੇ ਕੋਲ। ਜਲਦੀ ਹੋਈ ਵੀਡੀਓ ਕਰ ਲਓ ਲਾਈਕ, ਸਬਸਕ੍ਰਾਈਬ, ਸ਼ੇਅਰ ਤਾਂ ਜੋ ਤੁਹਾਨੂੰ ਨਵੀਆਂ ਅਪਡੇਟ ਮਿਲ ਸਕਣ। ਅਗਰ ਤੁਸੀਂ ਵੀ ਇਸ ਤਰੀਕੇ ਦਾ YouTube ਥੰਬਨੇਲ ਬਣਵਾਉਣਾ ਚਾਹੁੰਦੇ ਹੋ ਤਾਂ ਮੈਨੂੰ ਕਰ ਲਓ ਲਾਈਕ, ਸਬਸਕ੍ਰਾਈਬ। ਤੁਸੀਂ ਗੇਮਾਂ ਆਪਣੇ ਲੈਪਟਾਪ PC ਵਿੱਚ ਕਿੱਥੋਂ ਡਾਊਨਲੋਡ ਕਰਨੀਆਂ ਅਤੇ ਕਿੱਦਾਂ ਇਹ ਤੁਹਾਨੂੰ ਮਿਲਣਗੀਆਂ। ਤੁਸੀਂ ਜਾਣਾ ਹੈ ROMsfun.com ਵੈਬਸਾਈਟ ਦੇ ਉੱਪਰ ਅਤੇ ਇਸ ਨੂੰ ਕਰ ਦੇਣਾ ਹੈ ਸਰ। ਇਹ ਵੈਬਸਾਈਟ ਖੁੱਲ੍ਹਣ ਤੋਂ ਬਾਅਦ ਤੁਸੀਂ ਜਾਣਾ ਹੈ ROMs ਦੇ ਵਿੱਚ। ਇੱਥੋਂ ਤੁਹਾਨੂੰ ਉਹ ਹਰ ਗੇਮ ਮਿਲ ਜਾਏਗੀ ਅਤੇ ਹਰ ਐਮੂਲੇਟਰ ਦੀ ਗੇਮ ਹੈ ਇੱਥੇ। ਦੇਖੋ ਮੈਂ ਕਰਨੀ ਹੈ PS2 ਦੀ ਗੇਮ ਜਾਂ PS ਦੀ ਗੇਮ। ਆਪਾਂ ਸਭ ਤੋਂ ਪਹਿਲਾਂ ਕਰਾਂਗੇ PS2 ਦੀ ਗੇਮ। ਮੈਂ ਕਰਨਾ ਚਾਹੁੰਦਾ ਹਾਂ PSP, ਸੋ ਮੈਂ ਇਸੇ 'ਤੇ ਕਲਿੱਕ ਕੀਤਾ। ਇਸ ਤੋਂ ਬਾਅਦ ਕੀਤਾ ਡਾਊਨਲੋਡ ਪਰ। ਤਾਂ ਇੱਥੋਂ ਤੁਸੀਂ ਆਪਣੇ ਅਕੋਰਡਿੰਗ ਫਾਈਲ ਸਿਲੈਕਟ ਕਰਨੀ ਹੈ। ਮੈਂ ਆਲਰੇਡੀ ਕਰ ਲਈ ਹੈ ਤਾਂ ਮੈਂ ਨਹੀਂ ਕਰੂੰਗਾ। ਮੈਂ ਆਲਰੇਡੀ ਫਾਈਲ ਸਿਲੈਕਟ ਕਰ ਸਿੰਪਲ ਇਹਨੂੰ ਇੱਥੇ ਤੁਸੀਂ ਡਾਊਨਲੋਡ ਕਰ ਸਕਦੇ ਹੋ।